अकाल चैनल नू सब्सक्राइब करो, नवी वीडियोस दी नोटिफिकेशन दे ले, बेल आइकन नू क्लिक करना ना भूलना। वाहेगुरु जी का खालसा, वाहेगुरु जी की फतेह। आज अकाल चैनल दी टीम पहुंची है जी वर्ल्ड कैंसर केयर अवेयरनेस सेंटर पीएपीए दे नेर विच, जिथे लंबे समय तो एनआरआईज भरावां दे सहयोग दे नाल हैल्प दे नाल एक हॉस्पिटल उसारिया गया सी। और अज तुहानू उस हॉस्पिटल दी सारी जानकारी और नाल दी नाल पूरी बिल्डिंग तुहानू दिखावांगे ते किहड़ियां किहड़ियां सुविधावां उपलब्ध ने, और थोड़े दिनों दे विच ही जिहड़ी इहदी शुरुआत हो जानी, और हले भी कितना कितने जिन्हां नू पता लगता है वो इस हॉस्पिटल दे विच आके अपना ट्रीटमेंट यानी इलाज करवाना शुरू कर चुके ने। सो विशेष तौर पर पहुँचे ने यूके तो डॉक्टर कुलवंत सिंह धालीवाल जी, उन्हां नाल भी खास गलबात रहेगी। सो आओ चलते हैं हॉस्पिटल के अंदर। बेसब्री नाल सारयां नूं इंतज़ार रहिंदा है कि जदों भी इस हॉस्पिटल दे विच साडी टीम आवे ते इस सीट ते दर्शन होण उस शख्सियत दे उस इंसान दे जिन्हां दी सोच नूं वाकई वाहिगुरू ने भाग लाए ने। वाहिगुरू जी का खालसा, वाहिगुरू जी की फतेह। सर तुहानूं जी आयां नूं साडे वर्ल्ड कैंसर दे जागरूकता केंद्र विच मैं अकाल चैनल दा सब तो पहला थैंक्स करदा। इस मीडिया ने साडा मैसेज सारे वर्ल्ड च पहुँचाया। जो अज सेंटर तुसीं मेरे बारे जो लफ्ज़ बोले, एक तो गुरु साहब की कृपा, एक इस मीडिया का हाथ, ता ही यह सेंटर तैयार हो सकिया। ठीक है, एंड मैं हमेशा ही मूल मंत्र पर भरोसा रखता। ठीक है, एंड मैं गुरु साहब का इतों ही आशीर्वाद लैके चलिया। माता गुजर कौर ते साहबजादे यही साढ़े ऑफिस रहनगे साढ़े नाल, तो इन्हों की कृपा नहीं हो तो कोशिश की है। पहला थोड़े सारे मीडिया का बहुत धन्यवाद भैन जी, एंड जी आया इस सेंटर के दसो की सेवा करा थोड़े। सर सेवा तुम जी कर रहे हो उन्होंने मरीजों वास्ते बहुत वड्डी सेवा है, और सानू भी बहुत खुशी होंगी। असं वडभागे समझते हैं अपने आप को कि इदा दिया शख्सियत परमात्मा ने रबी रूप राही इतने भेजिया ने। सर एक सवाल मेरे मन के और नाल दी नाल बहुत सारे जनता के मन के होंदा है कि एक क्लीन शेप कटिंग वाला बंदा है ना, वह गुरु साहब की गल करता है और गुरु साहब के नक्शे कदम पर चलता है। हालांकि ये जरूरी नहीं है कि जोड़ा सिख हैगा उ उस नक्शे कदम पर चलता है, और तुम जी ली शुरू की है वो बहुत लंबी है, और वह पहले उस पॉइंट तो लैके लंबे पॉइंट तक पहुँचना बड़ी वड्डी गल है। सो इन दोनों गलों का जवाब जी देखो, सानू गुरु गोबिंद सिंह जी ना जो तो गए 1708 के मेरी बाँह इस शब्द फड़ा के गए। ठीक है, मूल मंत्र नूं फड़ा के गए सीगे वी इदों बाहर नहीं जाना कुलवंत सिंह, कोई दुख पै जाए सुख पै जाए पर साडा विश्वास होना चाहिए। पर कई बार असीं इहनूं छड्ड के भज जांदे आ, पर मेरे नाल रहिंदे आ जिथे भी जाना। मैं प्लेन च जाना, इंग्लैंड च रहिंदा, इत्थे कैंप्स दे विच जाना, कैंसर पेशेंट नूं मिलदा। कैंसर पेशेंट नूं पहलां इही दिंदा वी इह मूल मंत्र करना, वी दवाई भी नाल खानी है, नाल गुरु साहब का आसरा लेना। यही गुरु साहब कह के गए सी सानू, मेरे गुरु गोबिंद सिंह भी शब्द गुरु नूं ही मनना आपां एक तौर ते पैरा। दूसरी गल है भी गुरु कृपा करनगे, मैं भी शायद एक दिन पग बनूंगा, दाढ़ी रखूंगा। ठीक है, ये गुरु साहब की कृपा होगी, एंड जो कुछ कर रहे हैं गुरु साहब कर रहे हैं, या मेरे भैन भरा NRI जिन्होंने इन्ना वड्डा सहयोग दिता। आओ मैं थानू सारा सेंटर दिखाउणा हुण। ठीक है, और सर दे नाल गलबात करदे करदे असीं उस पूरे जगह दा तुहानूं दिख दिखाने हैं जिहड़ा हॉस्पिटल तैयार हो चुका, और कितना कितने हाले मैं देख रही सी पहले गल होई सी सर दे नाल कि हॉस्पिटल दे विच मरीज़ जिहड़े ने आने शुरू हो चुके ने, और जिन्हों भी जिथे पता लगता है जो बाहरों अपना ट्रीटमेंट नहीं करवा सकते और कोशिश करते हैं जिन्होंने पता है तो इत्थे पहुँचते हैं, और सर दे नाल भी मुलाकात होंदी है। पहलां तां जी कोई भी भैन भरा आंदा उह इत्थे साडे रिसेप्शन ते अपने कोई इनक्वायरी है उन्हां दी। ठीक है, पहला पंजाब स्टेट में अज तक यही नहीं पता भी कैंसर है किन्ने किस्म का, भी यदि फंडिंग कितों आती है, भी गरीब के घर जो आ गया जाऊ कितने बेचारा। ये साड़ी पूरी इनफॉर्मेशन देवे, पंजाब गवर्नमेंट तो 1.5 लाख रुपया आ रहा है, श्रोमणी कमेटी तो 25,000 आ रहा है, दिल्ली गवर्नमेंट जी है सरदार मनमोहन सिंह का फिर थैंक्स करदा वो 5 लाख रुपया कर गए, पर साढ़े पंजाब वाले गरीब लोगों को पता ही नहीं भी इतों दिल्ली सरकार तो भी 5 लाख रुपया आता, वैसे ही वापस चले जाता सी, वो सारी जानकारी साडा स्टाफ इतने देगा। उस तो बिना जी साढ़े पांच डॉक्टर इतने बैठे, एक कमर पहले जितने मैं बैठा सी दो। ठीक है, यदा तुम रूम भी दिखा सा डॉक्टर साहब बैठे, एक उन्होंने नर्स ये बैड बनाया उन्होंने एग्जामिन करने के लिए, ना ही असं ये एक टॉयलेट दे दिता। ठीक है जी,
ਕਦੇ ਵੀ ਪ੍ਰੋਪਰ ਸਾਰਾ ਯੂਕੇ ਦਾ ਸਿਸਟਮ ਦਿੱਤਾ ਸੀ ਠੀਕ ਹੈ ਪ੍ਰੋਪਰ ਫੁੱਲੀ ਏਅਰ ਕੰਡੀਸ਼ਨ ਹੈ ਜੀ ਸਾਰਾ ਕੁਝ ਠੀਕ ਹੈ ਵੀ ਕਿਸੇ ਮੇਰੀ ਮਾਂ ਭੈਣ ਨੂੰ ਕੋਈ ਤਕਲੀਫ ਨਾ ਆਵੇ ਠੀਕ ਹੈ ਐਂਡ ਵੀ ਉਹਨੂੰ ਪੂਰੀ ਜੋ ਇੰਗਲੈਂਡ ਸਰਕਾਰ ਮੇਰੀ ਵਾਈਫ ਨੂੰ ਦੇ ਰਹੀ ਹੈ ਵੀ ਇੱਥੇ ਉਹ ਭੈਣ ਨੂੰ ਉਹ ਜਾਣਕਾਰੀ ਮਿਲ ਸਕੇ ਵੀ ਬ੍ਰੈਸਟ ਕੈਂਸਰ ਹੈ ਕੀ ਇਹਦੇ ਕਿਹੜੇ ਟੈਸਟ ਹੈ ਇਹ ਤੋਂ ਬਚਣਾ ਕਿਵੇਂ ਹੈ ਠੀਕ ਹੈ ਇਹ ਸੈਂਟਰ ਇੱਕ ਵਰਦਾਨ ਸਾਬਤ ਹੋਏਗਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਦੇ ਲਈ ਇਹਦੇ ਹਰ ਇੱਕ ਰੂਮ ਦੇ ਵਿੱਚ ਉਹ ਸਹੂਲਤ ਹੈ ਜੀ ਠੀਕ ਹੈ ਇਹ ਸਾਡੇ 5 ਡਾਕਟਰ ਬੈਠਣਗੇ ਜੀ ਜੀ ਇਹ ਸਾਡਾ ਰੂਮ ਹੈ ਜੀ ਜਿਹੜੀਆਂ ਵੀ ਸਾਡੀਆਂ ਟੀਮ ਪਿੰਡਾਂ ਚ ਹੈ ਠੀਕ ਹੈ ਉਹਨਾਂ ਦੀਆਂ ਕੋਈ ਵੀ ਰਿਪੋਰਟਸ ਆਉਂਦੀਆਂ ਠੀਕ ਹੈ ਇਹ ਭੈਣ ਜੀ ਬੈਠੇ ਸਾਡੇ ਠੀਕ ਹੈ ਕੁਲਜਿੰਦਰ ਕੌਰ ਢਿੱਲੋਂ ਹੈ ਜੀ ਠੀਕ ਹੈ ਇਹ ਮੰਨ ਲਓ ਸਾਡਾ ਕੱਲ੍ਹ ਕੈਂਪ ਕਿਤੇ ਲੱਗਿਆ ਸੀ ਉਹਦੀਆਂ ਰਿਪੋਰਟਸ ਆ ਚੁੱਕੀਆਂ ਸਾਡੇ ਕੋਲ ਵੀ ਕੱਲ੍ਹ ਉੱਥੇ ਕਿੰਨੇ ਟੈਸਟ ਹੋਏ ਸੀਗੇ ਕਿੰਨਿਆਂ ਨੂੰ ਕੈਂਸਰ ਨਿਕਲਿਆ ਐਂਡ ਇਹ ਸਾਰੇ ਦੀ ਇਗਜ਼ਾਮਨ ਸਾਡੇ ਕੋਲ ਰਿਪੋਰਟ ਆ ਗਈ ਠੀਕ ਹੈ ਇਹ ਸਾਡਾ ਆਫਿਸ ਕਾਉਂਟਰ ਸਰ ਮੈਂ ਤੁਹਾਡੀ ਗੱਲ ਇੱਥੇ ਕੱਟਦੀ ਹਾਂ ਜੇ ਤੁਸੀਂ ਦੱਸਿਆ ਕਿ ਜਿੱਥੇ ਕੈਂਪ ਲੱਗਦੇ ਨੇ ਟੈਸਟ ਹੋਣ ਤੋਂ ਬਾਅਦ ਰਿਪੋਰਟਸ ਤੁਹਾਡੇ ਇਸ ਜਗ੍ਹਾ ਤੇ ਪਹੁੰਚਦੀਆਂ ਨੇ ਤੇ ਦੂਰ ਦੂਰ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵੀ ਕੈਂਪ ਲੱਗਦੇ ਰਹੇ ਨੇ ਰਿਪੋਰਟਸ ਇੱਥੇ ਪਹੁੰਚੀ ਜਾਂਦੇ ਉਹ ਪੇਸ਼ੈਂਟਸ ਨੂੰ ਕਿੱਦਾਂ ਮੈਸੇਜ ਕਨਵੇ ਹੁੰਦਾ ਕਿ ਉਹਨਾਂ ਦੀ ਰਿਪੋਰਟ ਆ ਚੁੱਕੀ ਓਕੇ ਅਸੀਂ ਵੀ ਜੇ ਤੁਹਾਡੇ ਪਿੰਡ ਕੈਂਪ ਲੱਗਾ ਤੁਸੀਂ ਮੁਕਸਰ ਦੇ ਵਿੱਚ ਜਾਂ ਬਠਿੰਡਾ 'ਚ ਉੱਥੇ ਕੈਂਪ ਦਾ ਇੰਚਾਰਜ ਹੁੰਦਾ ਫਿਰ ਅਸੀਂ ਇਹਨੂੰ ਆਨਲਾਈਨ ਰਿਪੋਰਟ ਭੇਜ ਦਿੰਦੇ ਹਾਂ ਜੇ ਕੋਲ ਉਹਦੇ ਕੋਲ ਆਨਲਾਈਨ ਸਿਸਟਮ ਹੈ ਨਹੀਂ ਬਾਈ ਪੋਸਟ ਭੇਜ ਦਿੰਦੇ ਹਾਂ ਨਹੀਂ ਸਾਡਾ ਬੰਦਾ ਜਾਏਗਾ ਤਿੰਨ ਸਿਸਟਮ ਹੈ ਸਾਡੇ ਕੋਲ ਅਸੀਂ ਮੰਨ ਲਓ ਬਠਿੰਡਾ ਦੇ ਵਿੱਚ ਕੱਲ੍ਹ ਕੈਂਪ ਲੱਗਿਆ ਅਤੇ ਕਿਸੇ ਭੈਣ ਨੂੰ ਕੈਂਸਰ ਨਿਕਲਿਆ ਅਸੀਂ ਉਹ ਭੈਣ ਦੀ 6 ਮਹੀਨੇ ਜਾਨ ਨਹੀਂ ਛੱਡਣੀ ਜਿੰਨਾ ਚਿਰ ਉਹਦਾ ਇਲਾਜ ਨਹੀਂ ਹੁੰਦਾ ਜਾਂ ਦੁਨੀਆ ਨੂੰ ਛੱਡ ਕੇ ਚਲੀ ਜਾਏਗੀ ਉਦੋਂ ਛੱਡਾਂਗੇ ਉਹਨੂੰ ਵਿਚਾਰੀ ਨੂੰ ਉਹ ਤਾਂ ਸਾਡੇ ਹੱਥ 'ਚ ਨਹੀਂ ਠੀਕ ਹੈ ਪਰ ਅਸੀਂ ਉਹਨੂੰ 6 ਮਹੀਨੇ ਤੱਕ ਉਹਨੂੰ ਫਾਲੋ ਅਪ ਸਿਸਟਮ ਕਹਿੰਦੇ ਹਾਂ ਉਹ ਰੱਖਿਆ ਠੀਕ ਹੈ ਕਹਿਣ ਦਾ ਮਤਲਬ ਇਹ ਹੈ ਕਿ ਇਹ ਨਹੀਂ ਹੈ ਕਿ ਕੈਂਪ ਲਗਾ ਤਾ ਇੱਕ ਰਿਸਪੋਨਸਿਬਿਲਟੀ ਪੂਰੀ ਹੋ ਗਈ ਉਸ ਤੋਂ ਬਾਅਦ ਦਾ ਜਿਹੜੀ ਕੇਅਰਿੰਗ ਹੈ ਉਹ ਤੁਹਾਡੀ ਜ਼ਿੰਮੇਵਾਰੀ ਪੂਰਾ ਕੇਅਰ ਕਰਦੇ ਹਾਂ ਜੀ ਅਸੀਂ ਤੇ ਆ ਜੋ ਅੱਗੇ ਦਿਖਾਣਾ ਮੈਂ ਤੁਹਾਨੂੰ ਸਾਰਾ ਸਾਡੇ ਸਾਰਾ ਵੇਟਿੰਗ ਏਰੀਆ ਜੀ ਉਧਰ ਵੀ ਲੱਗਿਆ ਬੈਂਚ ਸਾਰੇ ਡਾਕਟਰ ਬੈਠੇ ਇਹ ਸਾਡਾ ਜੀ ਫਿਜ਼ੀਓਥੈਰੇਪੀ ਸੈਂਟਰ ਇੱਕ ਪੜਨਾ ਉਹ ਜਦੋਂ ਕੀਮੋ ਹੋ ਜਾਂਦੀ ਹੈ ਨਾ ਕੈਂਸਰ ਤੋਂ ਬਾਅਦ ਕੈਂਸਰ ਡਾਇਗਨੋਸ ਹੋ ਗਿਆ ਕੀਮੋ ਹੁੰਦੀ ਹੈ ਵੀ ਉਹਨੂੰ ਕਿਸ ਤਰ੍ਹਾਂ ਤੁਸੀਂ ਸਟੇਬਲਾਈਜ਼ ਕਰਨਾ ਪੈਣਾ ਠੀਕ ਹੈ ਉਹਨਾਂ ਨੂੰ ਵੀਰ ਜੀ ਨੂੰ ਆਲਣ ਦਿਓ ਅਤੇ ਨਾਲ ਦੀ ਨਾਲ ਆਪਾਂ ਦੱਸੀ ਜਾਂਦੇ ਹਾਂ ਇਹ ਸਾਡੀ ਮੈਮੋਗ੍ਰਾਮ ਯੂਨਿਟ ਆ ਗਿਆ ਜੀ ਅਸੀਂ ਹੋਪਫੁਲੀ 2 ਯੂਨਿਟ ਲਾਵਾਂਗੇ ਇੱਥੇ ਠੀਕ ਹੈ ਮੈਮੋਗ੍ਰਾਮ ਦੇ 2 ਯੂਨਿਟ ਲੱਗਣਗੇ ਸੈਂਟਰ ਦੇ ਵਿੱਚ ਠੀਕ ਹੈ ਵੀ ਇੰਨੇ ਲੋਕਾਂ ਨੂੰ ਅਸੀਂ ਵੱਧ ਤੋਂ ਵੱਧ ਸਹੂਲਤ ਦੇਣੀ ਚਾਹੁੰਦੇ ਬੱਸਾਂ 'ਚ ਅੱਡ ਲੱਗੀਆਂ ਇੱਥੇ ਵੀ ਇੰਗਲੈਂਡ ਦੇ ਵਿੱਚ ਮੇਰੀ ਵਾਈਫ ਨੂੰ 2 ਮਹੀਨੇ ਉਡੀਕਣਾ ਪੈਂਦਾ ਇਸ ਟੈਸਟ ਲਈ ਠੀਕ ਹੈ ਐਂਡ ਇਹ ਟੈਸਟ ਦੇ ਲਈ 2 ਮਹੀਨੇ ਵੇਟ ਕਰਨੀ ਪੈਂਦੀ ਹੈ ਇੱਥੇ ਤੁਹਾਨੂੰ ਤੁਸੀਂ ਅੱਜ ਕਰਾਉਣੇ 20 ਮਿੰਟ 'ਚ ਕਰਦੇ 20 ਮਿੰਟ ਦੀ ਵੇਟਿੰਗ ਲਿਸਟ ਹੈ ਤੁਸੀਂ ਇੱਕ ਨੋਰਮਲ ਫੈਮਿਲੀ ਨੂੰ ਬਿਲੋਂਗ ਕਰਦੇ ਹੋ ਤੁਹਾਡੀ ਜੇਬ 'ਚ ਕੋਈ ਪੈਸਾ ਨਹੀਂ ਅਤੇ ਤੁਹਾਨੂੰ ਫ੍ਰੀ ਕਰ ਦਿਆਂਗੇ ਠੀਕ ਹੈ ਜੇ ਕੋਈ ਅਮੀਰ ਆਊ ਇੱਥੇ ਗੋਲਕ ਪਈ ਆ ਵੀ ਉਹਦੇ 'ਚ ਕੁਝ ਪਾ ਜਾ ਜੀ ਪਹਿਲਾ ਸੈਂਟਰ ਹੈ NRI ਦੇ ਸਹਿਯੋਗ ਦੇ ਨਾਲ ਅਸੀਂ ਆਹ ਚੀਜ਼ ਦੇਣ ਜਾ ਰਹੇ ਹਾਂ ਗੁਰੂ ਸਾਹਿਬ ਕਰਨਗੇ ਜੀ ਮੇਰਾ ਤਾਂ ਇੱਕ ਸੁਪਨਾ ਸੀਗਾ ਵੀ ਵੀ ਮੈਂ ਪੂਰਾ ਹੋ ਚੁੱਕਿਆ ਜੀ ਠੀਕ ਹੈ ਔਰ ਸਰ ਤੁਹਾਡੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਬਹੁਤ ਸਾਰੇ ਲੋਕਾਂ ਦਾ ਬਹੁਤ ਸਾਰੇ ਪਰਿਵਾਰਾਂ ਦਾ ਭਰਾਵਾਂ ਦਾ ਸਹਿਯੋਗ ਹੈ ਬਹੁਤ ਵੱਡਾ ਪਿੰਡ ਜੀ ਮੈਨੂੰ ਮੈਂ ਕਈ ਵੀ ਕਹਿੰਦਾ ਹੁੰਦਾ ਵੀ ਗੁਰੂ ਸਾਹਿਬ ਨੇ ਇੱਕ ਕੁਲਵੰਤ ਨਹੀਂ ਹਜ਼ਾਰਾਂ ਕੁਲਵੰਤ ਪੈਦਾ ਕਰ ਦਿੱਤੇ ਮੈਨੂੰ ਚੰਗਾ ਨਾ ਕਹੋ ਨਾ ਮੈਨੂੰ ਨਾ ਕਹੋ ਸੰਗਤ ਨੂੰ ਕਹੋ ਜਿਹੜੀ ਸੰਗਤ ਮੇਰੀ ਸਪੋਰਟ ਕਰ ਰਹੀ ਹੈ ਠੀਕ ਹੈ ਮੇਰੇ ਕੋਲ ਕੋਈ ਲਫ਼ਜ਼ ਨਹੀਂ ਮੈਂ ਉਹਨਾਂ ਦਾ ਧੰਨਵਾਦ ਕਿਵਾਂ ਇਹ ਸਾਡੀ ਜੀ ਇੱਕ ਥੱਲੇ ਅਸੀਂ ਵਾਰਡ ਸੈਟਅਪ ਕੀਤਾ ਐਂਡ ਇਹ ਸਾਡਾ 8 ਜਾਂ 10 ਬੈੱਡ ਦਾ ਦਿਖਾਉਂਦੇ ਹਾਂ ਤੁਹਾਨੂੰ ਠੀਕ ਹੈ ਵੀ ਇੱਥੇ ਈਜ਼ੀ ਪਹਿਲਾਂ ਕੋਈ ਆਉਂਦਾ ਸਾਡੇ ਕੋਲ ਕਿਸੇ ਭੈਣ ਦਾ ਕੁਝ ਵੀ ਪ੍ਰੋਬਲਮ ਆ ਗਈ ਅਸੀਂ ਫੁੱਲੀ ਪ੍ਰਪੇਅਰਡ ਹਾਂ ਜੀ ਐਂਡ ਇਸ ਸਾਰਾ ਬ੍ਰਿਟਿਸ਼ ਸਟੈਂਡਰਡ ਦਿੱਤਾ ਠੀਕ ਹੈ ਹਾਂ ਇਹ ਮੈਂ ਬੈੱਡ ਦਿਖਾਉਣੇ ਚਾਹੁੰਦਾ ਜਿੰਨਾ ਮੇਰੇ ਭੈਣ ਭਰਾਵਾਂ ਨੇ ਆਪਣੀ ਮਾਂ ਦੀ ਯਾਦ 'ਚ ਬਾਪ ਦੀ ਯਾਦ 'ਚ ਬੈੱਡ ਦਿੱਤੇ ਸੀਗੇ ਮੈਡੀਕਲ ਬੈੱਡ ਹੈ ਭੈਣ ਜੀ ਠੀਕ ਹੈ ਇਹ ਇੱਕ ਸਾਡੀ ਇੱਕ ਜਨਰਲ ਵਾਰਡ ਹੋਏਗੀ ਠੀਕ ਹੈ ਫਿਰ ਮੈਂ ਤੁਹਾਨੂੰ ਉੱਪਰ ਵੀ ਨਾਲ ਦੀ ਨਾਲ ਲੈ ਕੇ ਚੱਲਦਾ ਵੀ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨੂੰ ਬ੍ਰਿਟਿਸ਼ ਸਟੈਂਡਰਡ ਰੱਖਿਆ ਜਾਵੇ ਇਹਨੂੰ ਉਨੀ ਇੰਨਾ ਕਲੀਨ ਰੱਖਿਆ ਜਾਵੇ ਵੀ ਉਹੀ ਸਟੈਂਡਰਡ ਮੇਨਟੇਨ ਕੀਤਾ ਜਾਵੇ ਐਂਡ ਤੁਸੀਂ ਦੱਸੋ ਕਿਸੇ ਹਸਪਤਾਲ ਦੇ ਵਿੱਚ ਇੰਨੀ ਸਫਾਈ ਹੈ ਦੇਖ ਕੇ ਸਰ ਜਿੱਦਾਂ ਇਹਦੇ ਚ ਐਂਟਰੀ ਕੀਤੀ ਹਸਪੀਟਲ ਦੇ ਵਿੱਚ ਤੇ ਵਾਕਈ ਲੱਗ ਰਿਹਾ ਸੀ ਸ਼ਾਇਦ ਅਬਰਾਡ ਦੇ ਵਿੱਚ ਪਹੁੰਚ ਗਏ ਆ ਕਿਉਂਕਿ ਉਹ ਲੁੱਕ ਵਾਈਜ਼ ਉਹ ਸਟੈਂਡਰਡ ਵਾਈਜ਼ ਉਹ ਕਲੀਨਿੰਗ ਵਾਈਜ਼ ਸਭ ਕੁਝ ਐਜ਼ ਇਟ ਇਜ਼ ਪ੍ਰੋਪਰ ਜੋ ਤੁਸੀਂ ਸੋਚਿਆ ਜੋ ਤੁਸੀਂ ਚਾਹਿਆ ਬਿਲਕੁਲ ਉਦਾਂ ਦਾ ਹੀ ਹੈ ਗੁਰੂ ਸਾਹਿਬ ਗੁਰੂ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਸ਼ਬਦ ਗੁਰੂ ਤੇ ਸਾਡਾ ਵਿਸ਼ਵਾਸ ਹੋਣਾ ਚਾਹੀਦਾ ਜੀ ਤੇ ਮੈਂ ਕਦੇ ਸੋਚਿਆ ਨਹੀਂ ਸੀ ਕਿ ਜੂਐਨ ਉੱਥੋਂ ਆ ਜਾਏਗੀ ਅੱਜ ਹੀ ਗਈ ਹੈ ਸਭਾ ਇੱਥੋਂ ਐਂਡ ਉਹ ਦੇਖ ਕੇ ਹੈਰਾਨ ਹੋ ਗਏ ਵੀ ਤੁਸੀਂ ਆਹ ਚੀਜ਼ ਬ੍ਰਿਟਿਸ਼ ਸਟੈਂਡਰਡ ਦੀ ਇੱਥੇ ਦੇ ਦਿੱਤੀ ਠੀਕ ਹੈ ਇਹ ਇੰਡੀਆ ਦਾ ਪਹਿਲਾ ਕੈਂਸਰ ਜਾਗਰਤਾ ਕੇਂਦਰ ਬਣਨਾ ਫਸਟ ਐਂਡ ਮੇ ਬੀ ਹਜੇ ਮੈਨੂੰ 2-3 ਮਹੀਨੇ ਫੁੱਲ ਫਲੇਜ ਆਉਣ ਨੂੰ ਲੱਗ ਜਾਣਗੇ ਐਂਡ ਕਿਉਂਕਿ ਬਿਲਡਿੰਗਾਂ ਖੜੀਆਂ ਕਰਨੀਆਂ ਬਹੁਤ ਸੌਖੀਆਂ ਠੀਕ ਹੈ ਪਰ ਉਹਨੂੰ ਅੱਛੇ ਤਰੀਕੇ ਨਾਲ ਚਲਾਉਣਾ ਸਾਰੀਆਂ ਮਸ਼ੀਨਾਂ ਆਉਣੀਆਂ ਇਹਦੇ 2 ਸਿਸਟਮ ਹੈ ਜੀ ਹੁਣ 3 ਸਿਸਟਮ ਹੋਇਆ ਕਰਨਗੇ ਉੱਪਰ ਜਾਣ ਨੂੰ ਇੱਕ ਤਾਂ ਸਟੇਅਰਸ ਠੀਕ ਹੈ ਦੇ 4 ਫਲੋਰ ਹੈ
अच्छा एक जे कोई मेरी भैन मरीज है स्ट्रेचर से लेके जाना वो इस रस्ते उपर लेके जा सकते ठीक है अपना स्टेयर राही चलते हैं तीसरा होगा लैफ्ट लगी जा रही है तीन ऑप्शन है पौड़ियाँ लैफ्ट एको स्ट्रैचर जरा ठीक है हाँ आप पौड़ियाँ राही चलते हैं सर मेरे मन दे विच एक होर सवाल है कि एक आम इंसान जिन्हें एक सुपना साजिया सी सोचिया सी गुरु महाराज की कृपा हुई और ओदे बोलां ते एक इंसान दे कुलवंत सिंह धालीवाल डॉक्टर जी नहीं नहीं मैं सर गल ओही करन जा रही हूँ कि तुसीं सोचिया गुरु महाराज ने तुहाडे मन दे विच ओ सपना जिहड़ा तुहानूं दिखाया लेकिन एक आम इंसान दे बोलां ते पूरी दुनिया जड़ी उन्हें उदे दिमाग एक बंदे दे बोल निकले ने और पूरी दुनिया ने उत्ते विश्वास किया है बिल्कुल ये मेरे कल ये जी गुरु साहब फिर क्योंकि मनुखता की सेवा है ठीक है जी ये साड़ा एक स्पैशल वार्ड है जिथे आप आ गए मतलब मैं शब्द गुरु तो ही हूँ जी मेरा आसरा मैं ना बाबे नूं किसे नूं मानदा अच्छे साधु संत का मैं सत्कार करदा किहड़े साधु संत का सत्कार करदा जिहड़े साडा दान हस्पताल ते ला रहे ते स्कूलां ते ओह साधु संत दे मैं पूरा सत्कार करदा तो जेडे कले ठाठा तो लंगर च ही रह गए उन्होंने मैं कहना तुसी जाओ वो मेरी जेब वल देखते हैं उन्होंने मैनू की देना है वो तो मेरी जेब वल देखते हैं जिहड़ा शब्द आया है गल्लां दे नाल नाल माया कितनी देख जाओ अच्छे साधु है जिन्होंने स्कूल बनाए है सोहने हस्पताल बनाए है आओ तुहानू साडे रूम दिखाने जेडे बड़े साडे स्पैशल रूम है आओ ये साडे बैड ठीक है ये नाल मान लो मेरी माँ बीमार है ये बेड नाल नाल वाशरूम टॉयलेट दिता जी ठीक है अज सारे कले कले ये वो बीना का जिन्होंने रूम की सेवा ली सी अज मैं उन्होंने प्रैक्टिकली दिखा रहा भी आ रूम थोड़े दान दे रेडी हो गए मैं सारे रूम कहना चक्कर लगाओ ये रूम सारे जी बैड वाशरूम टॉयलेट नाल दिते गए है ये भी साडा पूरा सिस्टम है जी जान के देखो मतलब किसी किस्म की ये नहीं भी आम चीज नहीं है करनी पूरा वधिया तरीके का सारा सेटअप किया भी कोई माँ बीमार है इतने उसका बेटा नौ धी वो हो उन्होंने नहाँ धोन का भी नाल देगा ठीक है कोई पेड नहीं ये गुरु का लंगर है देखो जिथे कोल जो मर्जी पा जो ठीक है ये 50 बेड बने चार फ्लोर ने कंट्रोल करूगी बीबी जी ठीक है ये सारे सिंगल रूम है ये सारे संगत का दान है भैन भरावो तुसी मेरे ते विश्वास करके किया अज मैं तुहाडा दान तुहानू दिखा रहा भी कित्थे लग्या ठीक है एक चीज़ भी कोई कह दे भी कुलवंत सिंह दे नाते हो गए सब चीज़ कैंसर दे नाते है ठीक है इस वर्ल्ड कैंसर दे विच कदे दुनिया तो पुछ लो भी कुलवंत सिंह दी एक रुपया भी कितने तनखा लै जे मेरे लिए जहर होएगी सारी जीवन मैं इस पासे ला दिता मैं किसी चीज़ की लोड़ नहीं जीवन दे विच मेरा सा दुनिया ने प्यार ही इन्ना देता एंड जेड़ा भी आंदा देख के हैरान करता भी तुसी इन्नी जल्दी किवें तैयार कर दिता ठीक है एंड भैन जी ये गुरु साहब की कृपा हुई है ठीक है असीं उन्हां दी कृपा देखो 5-star है ठीक है ये किसी ने आपकी माँ की याद सानू डोनेशन दिती है किसी ने बाप की किसी का जवान पुत मर गया ठीक है कैंसर नाल उन्होंने उन्होंने याद के सारे कमरे बने हैं ठीक है एंड वो आया करे इतने ठीक है हम मैं एक बोर्ड बनाऊँ सारे के ना लिखूँ उत्ते किने किने रूम से दिता कई लोग गुप्त करना चाहते हैं ठीक है तुसी हर रूम का साडा उही स्टैंडर्ड है किसी रूम जाके चैकअप कर लो ठीक है ਤੁਹਾਡਾ ਮਨ ਖੁਸ਼ ਹੋਇਆ ਦੇਖ ਕੇ ਬਹੁਤ ਸਰ ਬਹੁਤ ਸਰ ਬਹੁਤ ਖੁਸ਼ੀ ਹੋਈ ਕਿਉਂਕਿ ਬਹੁਤ ਸਾਰੇ ਹਸਪੀਟਲਸ ਦੇ ਵਿੱਚ ਜਾਂਦੇ ਰਹਿੰਦਾ ਜਦੋਂ ਇੰਟਰਵਿਊਸ ਕਰਨ ਡਾਕਟਰਸ ਦੇ ਨਾਲ ਪਰ ਇਹ ਜਿਹੜੀ ਚੀਜ਼ ਆ ਦੇਖਿਆ ਕਿਉਂਕਿ ਇਹਦੀ ਸੋਚ ਜਿਹੜੀ ਉਹ ਵਾਹਿਗੁਰੂ ਨੇ ਪੈਦਾ ਕੀਤੀ ਔਰ ਜਿੱਥੇ ਵਾਹਿਗੁਰੂ ਦਾ ਆਸ਼ੀਰਵਾਦ ਹੋਵੇ ਉੱਥੇ ਤਾਂ ਭਾਗ ਜ਼ਰੂਰ ਲੱਗਦੇ ਨੇ ਹਾਂਜੀ ਮੈਂ ਤੁਹਾਨੂੰ ਆਪਰੇਸ਼ਨ ਥੀਏਟਰ ਦਿਖਾਉਣਾ ਚਾਹੁੰਦਾ ਉੱਪਰ ਆ ਜਾਓ ਠੀਕ ਹੈ ਉਹਦਾ ਜੇ ਸੈਟਅਪ ਹੋਣਾ ਠੀਕ ਹੈ ਐਂਡ ਤੁਸੀਂ ਉਹ ਜਿਹੜਾ ਐਡਾ ਵਧੀਆ ਹਾਲ ਹੋਏਗਾ ਵੀ ਜਿੱਥੇ ਆਪਰੇਸ਼ਨ ਹੋਣਗੇ ਠੀਕ ਹੈ ਵੀ ਕਿਸੇ ਮਾਂ ਭੈਣ ਦੀ ਕਈ ਵਾਰੀ ਬ੍ਰੈਸਟ ਕੱਟਣੀ ਪੈ ਜਾਂਦੀ ਹੈ ਠੀਕ ਹੈ ਵੀ ਉਹਦੇ ਲਈ ਕੀ ਕਰਾਂਗੇ ਅਸੀਂ ਠੀਕ ਹੈ ਤੁਹਾਨੂੰ ਉਹ ਵੀ ਤੁਹਾਨੂੰ ਉੱਥੇ ਵੀ ਨਿਗਾਹ ਮਰਵਾ ਦੇਣਾ ਠੀਕ ਹੈ ਬਸ ਸਾਡੀ ਇਹ ਲੈਫਟ ਹੋਪਫੁਲੀ 15 ਕੁ ਦਿਨ ਦੇ ਵਿੱਚ ਚਾਲੂ ਹੋ ਜੂਗੀ ਕਿਉਂਕਿ ਪਹਿਲਾਂ ਲਾ ਨਹੀਂ ਸਕਦੇ ਸੀਗੇ
ਜਦੋਂ ਬਿਲਡਿੰਗ ਕੰਪਲੀਟ ਹੁੰਦੀ ਹੈ ਉਸ ਤੋਂ ਬਾਅਦ ਹੀ ਇਹ ਕਰਦੇ ਹਾਂ ਠੀਕ ਹੈ ਤੇ ਸਰ ਕੋਈ ਆਈਡੀਆ ਕੋਈ ਤਰੀਕ ਹਜੇ ਫਾਈਨਲ ਹੋਈ ਹੈ ਕਿ ਕਿਦਾਂ ਬਸ ਅਸੀਂ ਕਰ ਦਿੱਤੇ ਜੀ ਅਸੀਂ ਦੇਖ ਰਹੇ ਹਾਂ ਮੈਂ ਨਾਲ ਦੀ ਨਾਲ ਹੀ ਸਾਰੇ ਮਰੀਜ਼ਾਂ ਨੂੰ ਅਸੀਂ ਕਿਸੇ ਭੈਣ ਨੂੰ ਕੋਈ ਲੋੜ ਹੈ ਸਹੂਲਤ ਦੀ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਦੇ ਰਹੇ ਹਾਂ ਠੀਕ ਹੈ ਐਂਡ ਇਹਦੇ 'ਚ ਕੋਈ ਨਹੀਂ ਇਹਦੇ ਸਾਡੇ ਹੁਣ ਡਾਕਟਰ ਠਹਿਰੇ ਵੀ ਆ ਸਾਰੇ ਇੱਥੇ ਜੀ ਖੁੱਲ੍ਹਾ ਹੋ ਗਿਆ ਮੈਂ ਖੁੱਲ੍ਹੇ ਹੀ ਆ ਰਿਹਾ this will be going operation ji the full and fully air condition hai ji theek hai and ready hai bas doctor ne cheer faadi shuru karni hai ide ch kise cheez di koi tod bilkul complete hai ji theek hai aur ide ch vi sir bed lagange to ide ch bed nahi ide ch ek do operation theater de single bed honge do tin jithe ke operate karna hai theek hai ide vich assi kehne vaagru na hi load paave ਪੈਂਦੀ ਸਾਡਾ ਸਟੈਂਡਰਡ ਦੇਖੋ ਹਰ ਚੀਜ਼ ਦਾ ਠੀਕ ਹੈ ਮੈਂ ਐਨ ਆਰ ਆਈ ਬੀਰੋ ਤੁਹਾਡਾ ਦਾਨ ਦਿਖਾਉਣਾ ਚਾਹੁੰਦਾ ਸੀ ਆਪ ਪ੍ਰੈਕਟੀਕਲੀ ਤੁਸੀਂ ਦਾਨ ਕੀਤਾ ਅਤੇ ਤੁਸੀਂ ਦੇਖ ਸਕੋ ਵੀ ਕਿੱਥੇ ਲੱਗਿਆ ਵੀ ਕਿਸ ਤਰ੍ਹਾਂ ਦੀ ਚੀਜ਼ ਬਣਾਈ ਆਪਾਂ ਠੀਕ ਹੈ ਐਂਡ ਮੇਰਾ ਵੀ ਮਨ ਖੁਸ਼ ਹੈ ਅਤੇ ਤੁਹਾਡਾ ਵੀ ਮਨ ਖੁਸ਼ ਹੋਏਗਾ ਠੀਕ ਹੈ ਇਹਦੇ ਸਾਰੇ ਦੇ ਵਿੱਚ ਆਕਸੀਜਨ ਹੈ ਜੀ ਕਿਸੇ ਭੈਣ ਨੂੰ ਆਕਸੀਜਨ ਦੇਣੀ ਪੈ ਗਈ ਠੀਕ ਹੈ ਹਰ ਦੇ ਵਿੱਚ ਆਕਸੀਜਨ ਪਾਈਪ ਲਾਈਨ ਪਾਈ ਜਾਂਦਾ ਥੱਲੇ ਔਨ ਹੋ ਜਾਏਗੀ आम हस्पतालों चो सिलेंडर जो होंगे नहीं ये सर हर रूम के ऑपरेशन तो बाद इतने स्टेबल करा ठीक है बस ये माड़ा मुल्लू जहाँ काम रहता कोई था जी बिल्कुल कंप्लीट है जी एंड गुरु की कृपा होगी जी सारे रूम साढ़े रेडी है जी ये फिर जिन ऑपरेशन करके उस वार्ड च नहीं भेजा पहला उस रूम च लैके आवेंगे फिर आ रूम दिते गए हैं सिंगल खाना बनता डेली ਜਿਹੜੀਆਂ ਸਾਡੀਆਂ ਕੈਂਪ ਲੱਗ ਰਹੇ ਆ ਪਿੰਡਾਂ ਦੇ ਵਿੱਚ ਬੱਸਿਸ ਡਰਾਈਵਰਸ ਸਾਡਾ ਹੈੱਡ ਆਫਿਸ ਵੀ ਬਣ ਗਿਆ ਕੈਂਸਰ ਜਾਗਰਤਾ ਕੇਂਦਰ ਵੀ ਬਣ ਗਿਆ ਸਾਰੇ ਸਟਾਫ ਨੇ ਸ਼ਾਮ ਨੂੰ ਇੱਥੇ ਪਹੁੰਚ ਜਾਣਾ ਹੈ ਠੀਕ ਹੈ ਕਿਸੇ ਵੀ ਮਾਂ ਭੈਣ ਨੂੰ ਕਿਸੇ ਨੂੰ ਵੀ ਕੋਈ ਐਡਵਾਈਸ ਚਾਹੀਦੀ ਹੋਵੇ ਸਾਨੂੰ ਕਾਲ ਕਰੋ ਸਾਡੇ ਹੈੱਡ ਆਫਿਸ ਨੂੰ ਇੱਥੇ ਕਾਲ ਕਰੋ ਅਸੀਂ ਪੂਰੀ ਗਾਈਡੈਂਸ ਦੇਵਾਂਗੇ ਵੀ ਕੀ ਭੈਣ ਨੂੰ ਲੋੜ ਹੈ ਠੀਕ ਹੈ ਇਸ ਤੋਂ ਬਿਨਾਂ ਅਸੀਂ ਦੋ ਦਿਨ ਨੂੰ ਪੰਜਾਬ ਨੂੰ ਇੱਕ ਬਹੁਤ ਵੱਡਾ ਗਿਫਟ ਦੇਵਾਂਗੇ ਸ਼ਬਦ ਗੁਰੂ ਦੀ ਕਿਰਪਾ ਨਾਲ ਅਤੇ ਮੈਂ ਕਰ ਹੀ ਦਿੰਦਾ ਅਨਾਊਂਸ ਇੱਥੇ ਚੰਗਾ ਹੀ ਲੱਗਦਾ ਮੈਨੂੰ ਮੈਂ ਰੱਖ ਨਹੀਂ ਸਕਦਾ ਦਿਲ ਦੇ ਵਿੱਚ ਅਸੀਂ 100 acres ਸਾਧ ਸੰਗਤ ਜੀ ਹੁਸ਼ਿਆਰਪੁਰ ਦੇ ਵਿੱਚ ਲੈ ਲਈ ਠੀਕ ਹੈ ਅਸੀਂ ਉੱਥੋਂ ਲਾਈਵ ਕਰਾਂਗੇ ਉੱਥੋਂ ਵੀ ਦੋ ਦਿਨ ਦੇ ਵਿੱਚ ਸੋਮਵਾਰ ਤੋਂ ਸਾਡਾ ਕੰਮ ਸਟਾਰਟ ਹੋ ਜਾਣਾ ਜੀ ਅੱਜ ਕਿੰਨੀ ਤਰੀਕ ਹੈ ਭੈਣ ਜੀ ਅੱਜ 29 ਠੀਕ ਹੈ ਕੱਲ੍ਹ 1 March 2 ਮਾਰਚ ਤੋਂ ਅਸੀਂ ਹੁਸ਼ਿਆਰਪੁਰ ਦੇ ਵਿੱਚ ਗੜਦੀਵਾਲਾ ਅਤੇ ਹੁਸ਼ਿਆਰਪੁਰ ਦੇ ਵਿਚਾਲੇ ਪਹਾੜਾਂ ਦੇ ਨਾਲ ਠੀਕ ਹੈ ਅਸੀਂ ਲੈਂਡ ਲੈ ਲਈ 100 acres ਉਹ ਨੈਚੁਰੋਪੈਥੀ ਹੋਵੇ ਜੀ ਵੀ ਕੈਂਸਰ ਹੋਵੇ ਹੀ ਨਾ ਕਿਸੇ ਨੂੰ ਯਾਰ ਵੀ ਇਹਦੀ ਲੋੜ ਹੀ ਨਾ ਪਵੇ ਸਾਨੂੰ ਵੀ ਇਹਨਾਂ ਮੁਸ਼ਕਲਾਂ ਦੇ ਵਿੱਚ ਆਪਾਂ ਪਈਏ ਹੀ ਨਾ ਠੀਕ ਹੈ ਐਂਡ ਗੁਰੂ ਕਿਰਪਾ ਕਰਨਗੇ ਉਹ ਸੈਂਟਰ ਸਾਡੀ ਜਿਹੜਾ ਨੈਚੁਰੋਪੈਥੀ ਹੈ ਨਾ ਉਹ ਸਾਡੀ ਅਸਲ ਮੇਂ ਗਾਂ ਵਾਲੀ ਪੀੜ੍ਹੀ ਨੂੰ ਬਚਾਊਗਾ ਨੈਚੁਰੋਪੈਥੀ ਬਹੁਤ ਜ਼ਰੂਰੀ ਹੈ ਸਾਦਾ ਜੀਵਨ ਠੀਕ ਹੈ ਸਾਦਾ ਜੀਵਨ ਤਾਂ ਹੀ ਜੇ ਸਾਨੂੰ ਸਾਫ਼ ਸੁਥਰਾ ਭੋਜਨ ਵੀ ਮਿਲੇ ਖਾਣ ਨੂੰ ਵੀ ਰੋਗ ਲੱਗੇ ਨਾ ਇਨਸਾਨ ਨੂੰ ਠੀਕ ਹੈ ਅਸੀਂ ਉਸ ਚੀਜ਼ 'ਤੇ ਬਹੁਤ ਜ਼ੋਰ ਦੇ ਰਹੇ ਹੁਣ ਉਹ ਜਿਹੜਾ ਹੁਸ਼ਿਆਰਪੁਰ ਵਾਲਾ ਸੈਂਟਰ ਹੋਏਗਾ ਉਹ ਉਮੀਦ ਆ ਵੀ ਅਸੀਂ 4 months 'ਚ ਖੋਲ੍ਹਣਾ ਚਾਰ ਮਹੀਨੇ ਦੇ ਵਿੱਚ ਸਾਡਾ ਜਿਹੜਾ ਟਾਰਗੇਟ ਹੈ ਉਹਨੂੰ ਅਸੀਂ 4 months ਦੇ ਵਿੱਚ ਵਰਕਿੰਗ ਆਰਡਰ 'ਚ ਲੈ ਆਉਣਾ ਠੀਕ ਹੈ ਬਾਕੀ ਗੁਰੂ ਸਾਹਿਬ ਕਿਰਪਾ ਕਰਨਗੇ ਠੀਕ ਹੈ ਹੋਰ ਤੁਹਾਡਾ ਕੋਈ ਵੀ ਸਵਾਲ ਹੈ ਤੁਸੀਂ ਮੈਨੂੰ ਪੁੱਛ ਸਕਦੇ ਹੋ ਇਕੱਲਾ ਠੀਕ ਹੈ ਐਂਡ ਪਰ ਆਪਾਂ ਦੱਸ ਦਈਏ ਸੰਗਤ ਨੂੰ ਵੀ ਜਿਨ੍ਹਾਂ ਦੇ ਵੀ ਭੈਣ ਭਰਾ ਇੱਥੇ ਇਸ ਤਕਲੀਫ ਦੇ ਵਿੱਚ ਹੈ ਠੀਕ ਹੈ ਇੱਕ ਤਾਂ ਸਾਨੂੰ ਕੰਟੈਕਟ ਕਰੋ ਅਸੀਂ ਪੂਰੀ ਸਪੋਰਟ ਕਰਦੇ ਹਾਂ ਉਹਨਾਂ ਦੀ ਠੀਕ ਹੈ ਇੱਕ ਸਾਰਿਆਂ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਆਪਣੇ ਰੈਸਟੋਰੈਂਟ ਕੋ ਫਰਟੀਲਾਈਜ਼ਰ ਪੈਸਟੀਸਾਈਡ ਇਨਸੈਕਟੀਸਾਈਡ ਸਬਜ਼ੀਆਂ 'ਤੇ ਸਪਰੇਅ ਨਾ ਕਰੋ ਇਹ ਬਹੁਤ ਜ਼ਿਆਦਾ ਲੋਕ ਕਰਨ ਲੱਗ ਗਏ ਸੀ ਜਿਹੜੀ ਹੁਣ ਗੋਭੀ ਦੇ ਉੱਪਰ ਵੀ ਕਰੀ ਜਾ ਰਿਹਾ ਸਪਰੇਅ ਉਹ ਵੀ ਅਸੀਂ ਰੋਕ ਰਹੇ ਹਾਂ ਵੀ ਨਾ ਇਹ ਗੋਭੀ ਨਹੀਂ ਖਾਣੀ ਗੋਭੀ ਦੇ ਉੱਪਰ ਸਪਰੇਅ ਜਦੋਂ ਕਰਦੇ ਹਾਂ ਚਿੱਟੇ ਫੁੱਲ ਦੇ ਉੱਪਰ ਉਹ ਸਿੱਧੀ ਤੁਹਾਡੇ ਅੰਦਰ ਜਾਂਦੀ ਹੈ ਉਹ ਪਤਾ ਨਹੀਂ ਕਿਸਾਨ ਨੂੰ ਉਹ ਅਸੀਂ ਉਹਨਾਂ ਨੂੰ ਐਜੂਕੇਟ ਕਰ ਰਹੇ ਹਾਂ ਜਿਹੜਾ ਹੁਸ਼ਿਆਰਪੁਰ ਵਾਲਾ ਸੈਂਟਰ ਆ ਸਾਡਾ ਉਹ ਸਾਰਾ ਕੁਦਰਤੀ ਹੋਏਗਾ ਠੀਕ ਹੈ ਐਂਡ ਪੰਜੀ ਤੁਹਾਡੇ ਮੀਡੀਆ ਦਾ ਥੈਂਕਸ ਅਗੇਨ ਕਰਦਾ ਮੈਂ ਐਨ ਆਰ ਆਈ ਭਰਾਵੋ
थोड़े अगे फिर थोड़े मेरा सीस थोड़े चरणों जो कुछ सानू तुसी तिल फुल दिता सी वो असी ला के खड़ा कर दिती बिल्डिंग एंड वर्किंग ऑर्डर दे विच है एंड 10 to 15 कैंसर पेशेंट असी डेली चैकअप करते हैं असी कहने भी आने वाले समय के जीरो हो जाए पर नहीं हो सकने जीरो कैंसर इन्ना वध चुके है पर जो थोड़ी असी कहने कई भैन विजिट कर रही हैं किसी ने माँ के याद च रूम बनाया किसी ने बाप की याद च कोई रो के जाता इतने पर असी पूरी कोशिश की है कि उन्हां दीआं भावनावां नूं बरकरार रखा जाए भी जिस आस नाल उन्होंने डोनेशन दित्ती सी सानू जो उन्हां दे मन दे विच पिक्चर सीगी वो आण के उन्हां दीआं सानू सीसां ते दुआवां मिल रही हैं वो कहिंदे असीं सोचिया नहीं सीगा वो पुछदे आ भी तुसानू असीं तुहानू इन्ने पैसे दित्ते सी किवें बना दित्ता भी कितें घटता नहीं गए असीं कहिंदे नहीं साडे कोल बच गए ते भी आखो तो लै सकदे हो ते आखो तो दवाई च पा देंगे बच गए साडे कोल किसी चीज़ की शॉर्टेज नहीं ये 25 crore का प्रोजेक्ट सी जी भैन जी एंड इज़ फुली पेड सतसंग जी ये तो 1 रुपया भी लोन ने मैं कल मर जा मैं तुम्हें साफ दे रहा मैं मर जा कल ये 1 रुपया भी लोन नहीं तो साढ़े को फंड बच गया दुनिया दसना नहीं चाहती साढ़े को बच गया फंड 1 crore rupees करोड़ तो भी उपर बच गया पहला कोई इंसान जो अपने मूहों ये कह रहा है कि इन्ना पैसा आया से इन्ने बच गए बच गए हाँ जी तो बच गए साढ़े को वो असी डॉक्टर दिया वेजिज लई मेडिसिन दे लई कुछ मतलब साढ़े को मोर देन करोड़ तो बच गया ठीक है वो मैं सही फिगर यूके जा के भी दसूँगा तो दूसरा सेंटर साडा नानकसर दे विच बन रहा जी वो भी लगभग कंप्लीट होने दे उहदे च असीं मशीन लई डोनेशन मांग रहे हैं किसी ने भी जो मालवा मैं दुआबे वाले वीरां दा थैंक्स करदा ये वर्ल्ड कैंसर की मुहिम दुआबे चो चली सी ते दुआबे नूं आ गिफ्ट देता गुरु साहब ने ठीक है उन्हां लोकां ने सानू प्यार ही इन्ना दिता दुआबे दे इन्ना मेरे को मैं थोड़ी चंगी सेहत लई कल गुरु रामदास जी नूं सीस नवाउण जाऊँगा धन्नवाद करन जाऊँगा भी असीं इह प्रोजेक्ट विढ़िया सी गुरु साहब ये मुकम्मल हो गया ठीक है गुरु साहब का धन्नवाद करना बहुत जरूरी है नाल उत्थे मैं दुआबे दे वीरां दी सेहत लई अरदास करूँगा जिन्हां ने प्रोजेक्ट दीआं इट्टां लैके दित्तीआं बिल्डिंगा बना के दित्तीआं कमरे बना के दित्ते बैड लैके दित्ते उन्हां दी सेहत लई अरदास करूँगा हुण मालवे वालिआं नूं बेनती करदा भी मालवे का सेंटर भी लगभग तैयार आ कोई एक बंदे ने भैन जी तैयार कर दिता मैं उत्थे मशीनां दी लोड़ है साडी कंपेन चल रही है अकाल चैनल ते उत्थे कोई भी मशीन मैनू डोनेट कर सकते हो ठीक है बिटवीन जगराओं एंड मोगा बाबा नानकसर कह देंदे बाबा आनंद सिंह दे कोले उत्थे विजिट करो सानू पुछो किहड़ी चीज़ की लोड़ है वह लै दे ठीक है आ असीं थोड़ा दान ला दिता एंड पूरी वर्किंग ऑर्डर दे विच है हुण नानकसर दे विच है ठीक है तो नैचुरोपैथी का सेंटर भी 4 महीने च खोल देंगे साढ़े तिने प्रोजेक्ट गुरु साहब कृपा करनगे ऐसे साल दे विच फुल फ्लैज दे जी हाँ बहुत वधिया साडे लई चढ़िया तो फिर मैं अकाल चैनल की सारी टीम का इन्हां दे मालक का वीर जी कोनर साहब का ठीक है जगजीत जी हुणी बैठे आ सारे उत्थे वीर जी रवि जी बैठे है जेडे मेरे नाल पिछले 5 साल तो जिन्होंने पूरा जद्दोजहद की ठीक है सारी तुसी कैमरामैन तुसी भी मेरे किन्ने बारी मिल चुके हो मैं थोड़ा सारे का बहुत धन्यवाद करदा थोड़ी चंगी सेहत लई अरदास करदा तो सारे NRI वीर का फिर धन्यवाद करदा मेरे को कोई लफ्ज़ नहीं वाहिगुरू थानू चंगी सेहत देवे इत्थे विजिट करिया करो आ के हाँ की तुसी एक सवाल किया फ्री करोगे हाँ फ्री करूँगा ये बहुत सारे सवाल बड़े लोगों के मन च है कि एक बिल्डिंग तैयार करनी NRI की हेल्प के नाल होया हर घर चो दान आया है ना हाँ जी आपके मैं गोलक बना दी सेवे लाइफ मैं गोलक के नाल खड़ना है ठीक है ये साड़ी गोलक है इसे लिखता डोनेट ऑनलाइन भी कर दो लोगों को बेनती की गरीब तो नहीं असी कोई पैसा लेना कोई अमीर बंदा आता मान लो मेरी वाइफ आई इंग्लैंड तो मेरी मैं आपकी गल करता उन्होंने 2 महीने इंग्लैंड की वेटिंग लिस्ट इतने आई तो उन्हें मान लो छाती की स्क्रीनिंग करवा ली जिन्होंने मैमोग्राफी कहने तो वो खुशी के भावें 1 lakh rupees पा जे मैं उन्होंने रोकूंगा नहीं मैं आपकी वाइफ को नहीं रोकूंगा तो मैं उन्होंने कहूँगा पा भी तेरे 1 lakh rupees ना 20 भैन की मैमोग्राफी हो जी तो कहूँगा तेरा खंड पाठ हो गया की लफ्ज़ कहता बिल्कुल इंटरव्यू के अखीर से मैं आपकी वाइफ को कहूँगा ये 1 lakh rupees आपकी मदर इन लॉ कहूँगा आपदी भैनों को कहूँ जो कनेडा तो आनगियां भी अपनी माँ की याद चल कुछ पाईए
ਪਾਉਣਗੀਆਂ। ਬਹੁਤ ਸਾਰੇ ਲੋਕਾਂ ਦੇ ਜਾਂ ਮਰੀਜ਼ਾਂ ਦੇ ਜਾਂ ਇਹੋ ਜਿਹੇ ਲੋਕ ਦੁਨੀਆ ਭਰ ਦੇ ਵਿੱਚ ਨੇ ਜਿਹੜੇ ਸੇਵਾ ਕਰਦੇ ਨੇ, ਅੱਗੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਬਹੁਤ ਸਾਰੇ ਵਲਵਲੇ ਹੁੰਦੇ ਨੇ। ਉਹਨਾਂ ਦੇ ਵਿੱਚੋਂ ਇੱਕ ਸਵਾਲ ਜੋ ਮੇਰੇ ਤਾਂ ਹੀ ਪਹੁੰਚਿਆ ਸੀਗਾ ਅਤੇ ਉਹ ਮੈਂ ਸਰ ਕੋਲ ਪੁੱਛਣਾ ਚਾਹੁੰਦੀ ਹਾਂ ਕਿ ਸਰ, ਹਮੇਸ਼ਾ ਜਿੰਨੇ ਵੀ ਅਸੀਂ ਇੰਟਰਵਿਊ ਕਰਦੇ ਹਾਂ, ਜਦੋਂ ਵੀ ਉਹ ਲਾਈਵ ਹੁੰਦੇ ਨੇ ਤਾਂ ਕਹਿੰਦੇ ਨੇ ਕਿ ਲੰਗਰ ਲਾਓ। ਗੁਰੂ ਸਾਹਿਬਾਂ ਨੇ ਕਿਹਾ ਸੀਗਾ ਕਿ ਲੰਗਰ ਜ਼ਰੂਰੀ ਹੈ, ਸੰਗਤ ਜਦੋਂ ਬਹਿੰਦੀ ਹੈ ਤਾਂ ਲੰਗਰ ਅਤੇ ਪੰਗਤ ਜ਼ਰੂਰੀ ਹੋਣੀ ਚਾਹੀਦੀ। ਲੇਕਿਨ ਉਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਅਸੀਂ ਇਹ ਦੇਖੀਏ ਕਿ ਲੰਗਰ ਦੇ ਵਿੱਚ ਜੇਕਰ ਮੈਡੀਸਨ ਦਾ ਲੰਗਰ ਲੱਗਿਆ ਜਾਵੇ ਉਹ ਬਹੁਤ ਜ਼ਰੂਰੀ। ਤਾਂ ਸਰ, ਤੁਸੀਂ ਮੇਰੀ ਗੱਲ ਸਮਝੀਏ ਕਿ ਲੋਕਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਪਲੱਸ ਅਤੇ ਮਾਈਨਸ ਪੁਆਇੰਟਸ ਹੁੰਦੇ ਨੇ। ਆਪਾਂ ਦੋਨੇ ਸ਼ੇਅਰ ਕਰ ਲੈਂਦੇ ਹਾਂ ਸਵਾਲ। ਪਹਿਲਾਂ ਛੋਟਾ ਜਿਹਾ ਸਵਾਲ ਤੁਹਾਨੂੰ ਵੀ ਕਰ ਦੇਣਾ, ਤੂੰ ਮੇਰੀ ਭੈਣ ਹੈ, ਤੂੰ ਕਦੇ ਕਿਸੇ ਐਂਬੂਲੈਂਸ ਨੂੰ ਜਾਂ ਹਸਪਤਾਲ ਨੂੰ ਦਾਨ ਕੀਤਾ? ਨਹੀਂ, ਬਿਲਕੁਲ ਨਹੀਂ ਸਰ। ਅਤੇ ਆ ਕੈਮਰਾਮੈਨ ਮੇਰਾ ਵੀਰ ਗੁਰਸਿੱਖ ਹੈ, ਇਹਨੇ ਵੀ ਕਹਿਤਾ ਨਹੀਂ। ਜੇ ਤੂੰ ਅੱਜ ਡਿੱਗ ਪਏ ਹੁਣ ਇੱਥੇ, ਕਿੱਥੇ ਲੈ ਕੇ ਜਾਵਾਂਗੇ? ਗੁਰਦੁਆਰੇ ਕਿ ਹਸਪਤਾਲ? ਹਸਪਤਾਲ। ਹਸਪਤਾਲ ਨੂੰ ਤਾਂ ਦਾਨ ਕੀਤਾ ਨਹੀਂ ਤੂੰ ਕਦੇ। ਫਿਰ ਜਿੰਨੇ ਗੁਰੂ ਸਾਹਿਬ ਦੇ ਦਾਲ ਪਾਣੀ ਦੇ ਲੰਗਰ ਜ਼ਰੂਰੀ ਹੈ, ਉਹਦੇ ਪੈਰਲਲ ਦਵਾਈ ਦੇ ਲੰਗਰ ਵੀ ਜ਼ਰੂਰੀ ਹੈ। ਮੈਂ ਇਹ ਬੇਨਤੀ ਕਰਦਾ ਹੁੰਦਾ ਕੌਮ ਨੂੰ, ਸਾਡੀ ਸਿੱਖ ਕੌਮ ਦਾ ਨਾਂ ਦੁਨੀਆ 'ਚ ਗੁਰੂ ਦੇ ਲੰਗਰਾਂ ਕਰਕੇ ਆ, ਅਤੇ ਸਾਡੇ ਗੁਰੂ ਸਾਹਿਬ ਨੇ ਮਨੁੱਖਤਾ ਦੀ ਸੇਵਾ ਦੇ ਵਿੱਚ ਚੀਕ ਚੀਕ ਕੇ ਕਿਹਾ, ਉਹ ਅਸੀਂ ਉਹਦੇ 'ਚ ਪਿੱਛੇ ਰਹਿ ਗਏ ਸੀ। ਅਤੇ ਮੈਂ ਸਿੱਖ ਕੌਮ ਨੂੰ ਕਹਿੰਦਾ ਵੀ ਉਹਨੂੰ ਖਿੱਚ ਕੇ ਬਰਾਬਰ ਕਰ ਲਈਏ ਨਾ, ਵੀ ਉਹਨੂੰ ਵੀ ਖਿੱਚ ਕੇ ਆਪਾਂ ਬਰਾਬਰ ਕਰ ਲਈਏ, ਬੈਲੈਂਸ ਹੋ ਜਾਵੇ। ਫਿਰ ਜਿਵੇਂ ਰੇਲ ਦੀ ਰੇਲ ਗੱਡੀ ਹੈ ਨਾ, ਦੋ ਗਾਡਰਾਂ 'ਤੇ ਚੱਲਦੀ ਹੈ। ਅਸੀਂ ਇੱਕ ਗਾਡਰ ਚੱਕ ਹੀ ਦਿੱਤੀ ਸੀ, ਉਹ ਸਾਡੀ ਸਿੱਖ ਕੌਮ ਦੀ ਰੇਲ ਗੱਡੀ ਖੜ ਗਈ ਸੀ। ਉਹ ਬਾਬਿਆਂ ਨੇ ਲੰਗਰ ਲਾ ਤੇ, ਅਸੀਂ ਲੰਗਰਾਂ 'ਚ ਲਾ ਤੇ। ਲਾਓ ਗੁਰੂ ਦੇ ਲੰਗਰ, ਉਹਨਾਂ ਤੋਂ ਬਾਹਰ ਨਹੀਂ ਜਾਣਾ, ਉਹ ਸਾਦੇ ਰੱਖੋ, ਪੈਸੇ ਬਚਾ ਕੇ ਕਿਸੇ ਗਰੀਬ ਦੇ ਮੂੰਹ 'ਚ ਵੀ ਪਾਈਏ। ਗਰੀਬ ਵੀ ਉਹ ਗੁਰੂ ਦੀ ਗੋਲਕ ਹੈ, ਉਹ ਗੋਲਕ ਬਿਮਾਰ ਹੈ, ਅਤੇ ਉਹ ਮੈਂ ਕਿਹਾ ਨਾ ਉਹ ਗੋਲਕ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਗੋਲਕ ਤਾਂ ਬਿਮਾਰ ਹੈ, ਫਿਰ ਉਹਦੇ 'ਚ ਕੁਝ ਦਵਾਈ ਦੀ ਵੀ ਲੋੜ ਹੈ। ਸਰ, ਇਹ ਮੈਂ ਸਵਾਲ ਤਾਂ ਕੀਤਾ ਸੀ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਸੋਚਦੇ ਨੇ ਕਿ ਜੇ ਲੰਗਰ ਬੰਦ ਹੋ ਗਏ ਗੁਰਦੁਆਰਿਆਂ 'ਚ, ਇਹ ਚੀਜ਼ਾਂ ਬੰਦ ਹੋ ਗਈਆਂ ਤਾਂ ਅਸੀਂ ਕਿੱਥੇ ਜਾਵਾਂਗੇ, ਜਿਹੜੇ ਸ਼ਾਇਦ ਜਿਹੜਾ ਜਿਨ੍ਹਾਂ ਦੀ ਨੀਡ ਉੱਥੋਂ ਤੱਕ ਜੇ ਉੱਥੋਂ ਹੀ ਆਪਣੀਆਂ ਜੇਬਾਂ ਭਰਦੇ ਨੇ। ਇੱਕ ਇੱਕ ਸਵਾਲ ਹੈ ਨਾਲ ਜੀ, ਮੈਂ ਰੋਟੀ ਪਾਣੀ ਛਕਦਾ, ਪ੍ਰਸ਼ਾਦਾ ਛਕਦਾ ਗੁਰੂ ਘਰ ਦੇ, ਮੈਂ ਬਿਮਾਰ ਵੀ ਹੁੰਦਾ ਨਾ, ਅਤੇ ਮੈਨੂੰ ਫਿਰ ਦਵਾਈ ਦੀ ਵੀ ਲੋੜ ਹੈ? ਉਹ ਤਾਂ ਤੁਸੀਂ ਭੁੱਲ ਹੀ ਗਏ 500 ਸਾਲ ਤੋਂ। ਇੱਕ ਵੀ ਹਸਪਤਾਲ ਹੈ ਨਹੀਂ ਸਿੱਖ ਕੌਮ ਕੋਲ ਪੰਜਾਬ 'ਚ ਜਿੱਥੇ ਗਰੀਬ ਨੂੰ ਫ੍ਰੀ ਦਵਾਈ ਮਿਲ ਜੇ। ਹੈ ਬਿਲਕੁਲ ਵੀ ਨਹੀਂ। ਫਿਰ ਕਿੱਥੇ ਜਾਊ ਗਰੀਬ? ਫਿਰ ਉਹ ਗਰੀਬ ਥੌਲਿਆਂ 'ਤੇ ਰਹਿ ਜੂ, ਅਤੇ ਸਾਧਾਂ ਕੋਲ ਜਾਊਗਾ ਵੀ ਥੌਲਾ ਪਾ ਦੇ, ਅਤੇ ਉਹ ਬਸ ਮੈਨੂੰ ਉਹਦਾ ਆਸਰਾ ਮਿਲ ਜੂਗਾ। ਆਓ ਦੋਸਤੋ, ਥੋੜ੍ਹੀ ਜਿਹੀ ਦਾਨ ਦੀ ਦਿਸ਼ਾ ਬਦਲ ਗਈ, ਜਿੱਥੇ ਗੁਰੂ ਦੇ ਆਪਣੇ ਲੰਗਰ ਜ਼ਰੂਰੀ ਹੈ, ਆਪਣੇ ਗੁਰੂ ਸਾਹਿਬ ਦੀ ਜਿਹੜੀ ਜਿਹਦੇ ਕਰਕੇ ਸਾਡਾ ਸਿੱਖ ਕੌਮ ਦਾ ਨਾਂ ਹੈ, ਪਰ ਉਹਦੇ ਨਾਲ ਦਵਾਈ ਦੇ ਲੰਗਰ ਵੀ ਬਹੁਤ ਜ਼ਰੂਰੀ ਹੈ। ਠੀਕ ਹੈ, ਪਰ ਅਸੀਂ ਦਵਾਈ ਦੇ ਲੰਗਰਾਂ 'ਚੋਂ ਵੀ ਸਿੱਖ ਕੌਮ ਨੂੰ ਬਾਹਰ ਕੱਢਣਾ ਚਾਹੁੰਦੇ ਹਾਂ, ਨੈਚੁਰੋਪੈਥੀ ਦੇ ਲੈ ਕੇ ਜਾਣਾ ਚਾਹੁੰਦੇ, ਵੀ ਸਾਨੂੰ ਦਵਾਈ ਦੇ ਲੰਗਰ ਲਾਉਣੇ ਹੀ ਨਾ ਪੈਣ, ਵੀ ਤੁਸੀਂ ਸਾਦਾ ਜੀਵਨ ਖਾਣਾ ਪਾਣਾ ਇੰਨਾ ਸਿੰਪਲ ਕਰ ਲਓ ਵੀ ਆਪਾਂ ਦਵਾਈ 'ਚ ਵੀ ਨਾ ਵੜ ਗਈ। ਠੀਕ ਹੈ, ਚੀਜ਼ ਨੂੰ ਜੜੋਂ ਹੀ ਖਤਮ ਕਰ ਦਿਓ, ਜੜੋਂ ਹੀ ਖਤਮ ਕਰ ਦਈਏ, ਉਹ ਸੰਗਤ ਸਹਿਯੋਗ ਦੇਊਗੀ, ਗੁਰੂ ਸਾਹਿਬ ਕਿਰਪਾ ਕਰਨਗੇ, ਮੈਂ ਕੁਝ ਨਹੀਂ ਜੀ ਕਰ ਰਿਹਾ, ਅਤੇ ਗੁਰੂ ਸਾਹਿਬ ਦੀ ਕਿਰਪਾ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਡਾਕਟਰ ਕੁਲਵੰਤ ਸਿੰਘ ਧਾਲੀਵਾਲ, ਜਿਨ੍ਹਾਂ ਦੇ ਨੇਕ ਉਪਰਾਲੇ ਦੇ ਨਾਲ ਵਰਲਡ ਕੈਂਸਰ ਕੇਅਰ ਅਵੇਅਰਨੈਸ ਸੈਂਟਰ ਜੋ ਕਿ ਜਲੰਧਰ ਵਿਖੇ ਬਣਾਇਆ ਗਿਆ, ਔਰ ਅੱਜ ਤੁਹਾਨੂੰ ਉਸ ਬਿਲਡਿੰਗ ਉਸ ਹੋਸਪਿਟਲ ਦੀ ਸਾਰੀ ਜਾਣਕਾਰੀ ਆਪ ਕੁਲਵੰਤ ਸਿੰਘ ਧਾਲੀਵਾਲ ਨੇ ਦਿੱਤੀ ਹੈ, ਕਿਹੜਾ ਕਿਹੜਾ ਕਮਰਾ ਬਣਿਆ ਹੈ, ਕਿੰਨੀਆਂ ਕਿੰਨੀਆਂ ਸਹੂਲਤਾਂ ਇੱਥੇ ਨੇ, ਮਤਲਬ ਕੋਈ ਕਮੀ ਪੇਸ਼ੀ ਦੀ ਜੇ ਗੱਲ ਕਰੀਏ ਤਾਂ ਕੋਈ ਕਮੀ ਪੇਸ਼ੀ ਨਹੀਂ ਹੈ। ਜਿਹੜਾ ਵੀ ਮਰੀਜ਼ ਇੱਥੇ ਆਏਗਾ, ਪਹਿਲੇ ਤਾਂ ਉਹਦੀ ਦਿੱਖ ਦੇਖ ਕੇ ਉਹਨੂੰ ਸਕੂਨ ਹੋਏਗਾ ਕਿ ਵਾਕਈ ਜੇ ਕੁਲਵੰਤ ਸਿੰਘ ਧਾਲੀਵਾਲ ਨੇ ਸੋਚੀ ਸੀ ਅਤੇ NRI ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਅਤੇ ਵਾਕਈ ਉਹ ਇੱਕ ਇੱਕ ਪੈਸਾ, ਇੱਕ ਇੱਕ ਦਮੜੀ, ਇੱਕ ਇੱਕ ਪੌਂਡ ਸੱਚੀ ਇੱਥੇ ਲੱਗਾ ਹੈ। ਅਤੇ ਦੂਸਰੀ ਗੱਲ, ਜਿੰਨੀਆਂ ਵੀ ਪ੍ਰੋਬਲਮਸ ਹੋਣਗੀਆਂ ਉਹਨਾਂ ਦੇ ਟ੍ਰੀਟਮੈਂਟ ਵਾਸਤੇ, ਜਿਹੜੇ ਨੇ ਇੱਥੇ ਵੱਖਰੇ ਵੱਖਰੇ ਕੈਬਿਨ ਬਣਾਏ ਗਏ ਨੇ, ਡਾਕਟਰਸ ਦੀ ਟੀਮ ਵਾਸਤੇ 5-6 ਜਿਹੜੇ ਵੱਖਰੇ ਸੈਪਰੇਟ ਰੂਮ ਬਣਾਏ ਗਏ ਨੇ, ਉਹਦੇ ਨਾਲ ਜਨਰਲ ਅਵਾਰਡ ਜਿਹੜੀ ਹੈ ਤੁਹਾਨੂੰ ਦਿਖਾਈ ਗਈ, ਉਹਦੇ ਵਿੱਚ ਵੀ ਬੈੱਡ ਲੱਗੇ ਨੇ, ਔਰ ਇੱਕ ਇੱਕ ਬੈੱਡ ਦੇ ਨਾਲ ਹਰ ਇੱਕ ਮਸ਼ੀਨ ਜਿਹੜੀ ਕਿ ਮਰੀਜ਼ ਨੂੰ ਜਿੱਦਾਂ ਦੀ ਲੋੜ ਹੈਗੀ ਉਸ ਹਿਸਾਬ ਨਾਲ, ਇਹ ਨਹੀਂ ਹੈ ਕਿ ਜਦੋਂ ਲੋੜ ਪਵੇ ਹੈ ਨਾ ਐਮਰਜੈਂਸੀ ਹੋ ਜਾਵੇ ਤਾਂ ਫਿਰ ਦੂਸਰੇ ਬੈੱਡ ਤੋਂ ਮਸ਼ੀਨ ਜਿਹੜੀ ਹੈ ਚੱਕ ਕੇ ਮਰੀਜ਼ ਨੂੰ ਉੱਥੇ ਲਾਈ ਜਾਵੇ ਜਾਂ ਮਰੀਜ਼ ਨੂੰ ਦੂਸਰੇ ਬੈੱਡ 'ਤੇ ਸ਼ਿਫਟ ਕੀਤਾ ਜਾਵੇ। ਨਹੀਂ, ਇੱਦਾਂ ਦੀ ਬਿਲਕੁਲ ਵੀ ਕੋਈ ਗੱਲ ਇੱਥੇ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਕੁਲਵੰਤ ਸਿੰਘ ਧਾਲੀਵਾਲ ਨੇ ਆਪ ਇੱਥੇ ਪਹੁੰਚੇ ਨੇ, ਹਰ ਚੀਜ਼ ਦਿਖਾਈ ਗਈ ਹੈ, ਬਿਲਡਿੰਗ ਰੂਮਸ, ਮਸ਼ੀਨਸ, ਔਰ ਗਰਾਊਂਡ ਫਲੋਰ 'ਤੇ ਵੀ ਕੁਝ ਮਸ਼ੀਨਸ ਜਿਹੜੀਆਂ ਨੇ ਉਹਨਾਂ ਦੀ ਹਜੇ ਜ਼ਰੂਰਤ ਹੈ, ਉਹਦੇ ਵਾਸਤੇ ਕੈਂਪੇਨਿੰਗ ਜਿਹੜੀ ਹੈ ਜਾ ਰਹੀ ਹੈ, ਔਰ 100 ਚੋਂ 95% ਹਿੱਸਾ ਜਿਹੜਾ ਬਿਲਕੁਲ ਤਿਆਰ ਹੈ, ਔਰ ਸਿਰਫ 5 ਜਾਂ 6% ਮੈਂ ਕਹਾਂ ਉਹਦਾ ਕਮੀ ਜਿਹੜੀ ਹੈ ਰਹਿ ਗਈ, ਲੇਕਿਨ ਉਹ ਵੀ ਦੋ ਚਾਰ ਹਫ਼ਤਿਆਂ ਦੇ ਵਿੱਚ ਉਹ ਵੀ ਕੋਸ਼ਿਸ਼ ਕੀਤੀ ਜਾਏਗੀ ਕਿ ਉਹ ਜਿਹੜੀ ਹੈ ਉਹਦੀ ਮੁਰੰਮਤ ਕਰਕੇ ਔਰ ਇਹਦੀ ਜਿਹੜੀ ਹੈ ਸ਼ੁਰੂਆਤ ਕਰ ਸਕੀਏ। ਸੋ ਕੁਲਵੰਤ ਸਿੰਘ ਧਾਲੀਵਾਲ ਦਾ ਆਪ ਇੱਥੇ ਪਹੁੰਚਣ ਦਾ ਮਕਸਦ ਔਰ ਤੁਹਾਨੂੰ ਇਹ ਦਿਖਾਉਣ ਦਾ ਵਰਲਡ ਕੈਂਸਰ ਕੇਅਰ ਕੈਂਪ
ਜਿਹੜਾ ਸੈਂਟਰ ਹੈ ਇਹ ਦਿਖਾਉਣ ਦਾ ਮਕਸਦ ਇਹ ਸੀ ਕਿ ਜਿੰਨੇ ਵੀ ਭਰਾਵਾਂ ਨੇ ਭਾਵੇਂ ਉਹ ਦੁਆਬੇ ਦੇ ਨੇ ਭਾਵੇਂ ਯੂਕੇ ਦੇ ਨੇ ਯੂਰਪ ਦੇ ਨੇ ਕਿਸੇ ਵੀ ਵਿਦੇਸ਼ ਦੀ ਧਰਤੀ ਤੋਂ ਜਾਂ ਇਸ ਧਰਤੀ ਤੋਂ ਬਿਲੋਂਗ ਕਰਦੇ ਨੇ ਜਿੰਨੀਆਂ ਵੀ ਸਹਾਇਤਾਵਾਂ ਜਿੰਨੀਆਂ ਵੀ ਹੈਲਪ ਬਲੈਸਿੰਗਸ ਉਹਨਾਂ ਨੇ ਕੁਲਵੰਤ ਸਿੰਘ ਧਾਲੀਵਾਲ ਨੂੰ ਦਿੱਤੀਆਂ ਨੇ ਔਰ ਨਾਲ ਦੀ ਨਾਲ ਇਸ ਹੋਸਪਿਟਲ ਦੇ ਵਿੱਚ ਵੱਡਾ ਸਹਿਯੋਗ ਵੱਡਾ ਯੋਗਦਾਨ ਦਿੱਤਾ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਹੈ ਕਿਉਂਕਿ ਕਈ ਵਾਰ ਮਨਾਂ ਦੇ ਵਿੱਚ ਇਹ ਗੱਲ ਰਹਿ ਜਾਂਦੀ ਹੈ ਕਿ ਬਈ ਅਸੀਂ ਤਾਂ ਇੰਨੇ ਪੌਂਡ ਭੇਜੇ ਸੀ ਹੈ ਨਾ ਉਹ ਇੰਡੀਆ ਦੇ ਵਿੱਚ ਜਾ ਕੇ ਇੰਨੇ ਹੋਣੇ ਚਾਹੀਦੇ ਸੀ ਜੇ ਅਸੀਂ ਇੰਨੇ ਪੈਸੇ ਭੇਜੇ ਸੀ ਤਾਂ ਹੈ ਨਾ ਉਹ ਕਿੱਥੇ ਜਾ ਕੇ ਉਹਦੀ ਰਕਮ ਪਹੁੰਚਦੀ ਹੈ ਅਤੇ ਉਹ ਕਿੱਦਾਂ ਲੱਗੇ ਕਿਹੜੇ ਬਚ ਗਏ ਸੋ ਉਹਦੇ ਵਾਸਤੇ ਇਹ ਦੱਸਣਾ ਬਹੁਤ ਜ਼ਰੂਰੀ ਸੀ ਕਿ ਜਿਹੜਾ ਤੁਸੀਂ ਦਾਨ ਦਿੱਤਾ ਉਹ ਵਾਕਈ ਸਹੀ ਜਗ੍ਹਾ ਲੱਗਿਆ ਔਰ ਉਹਨਾਂ ਪਰਿਵਾਰਾਂ ਦਾ ਉਹਨਾਂ ਭਰਾਵਾਂ ਦਾ ਉਹਨਾਂ ਭੈਣਾਂ ਮਾਤਾਵਾਂ ਦਾ ਵੀ ਬਹੁਤ ਵੱਡਾ ਸਹਿਯੋਗ ਅਤੇ ਧੰਨਵਾਦ ਅਕਾਲ ਚੈਨਲ ਦੀ ਟੀਮ ਅਤੇ ਨਾਲ ਦੀ ਨਾਲ ਕੁਲਵੰਤ ਸਿੰਘ ਧਾਲੀਵਾਲ ਜੀ ਕਰਦੇ ਨੇ ਜਿਨ੍ਹਾਂ ਨੇ ਇੱਕ ਇੱਕ ਰੂਮ ਜਿਹੜਾ ਹੈ ਉਹਦੀ ਸੇਵਾ ਪੂਰੀ ਦੀ ਪੂਰੀ ਲਈ ਹੈ ਅਤੇ ਭਾਵੇਂ ਉਹ ਕਿਸੇ ਆਪਣੇ ਪਰਿਵਾਰ ਮੈਂਬਰ ਦੀ ਯਾਦ ਵਿੱਚ ਬਣਾਇਆ ਸੋ ਇੱਦਾਂ ਦੀ ਸਹਾਇਤਾ ਇੱਦਾਂ ਦੇ ਉਪਰਾਲੇ ਜੇਕਰ ਲੋਕ ਕਰਦੇ ਰਹਿਣਗੇ ਔਰ ਸਭ ਤੋਂ ਜ਼ਿਆਦਾ ਜਿਹੜੇ ਭਰਾ ਮਦਦ ਕਰਦੇ ਨੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਸੋ ਉਮੀਦ ਹੈ ਕਿ ਜਿਹੜੇ ਅਗਲੇ ਵੀ ਹੋਸਪਿਟਲ ਨੇ ਉਹਨਾਂ ਦੇ ਵਿੱਚ ਛੇਤੀ ਜਿਹੜੀ ਹੈ ਲੁੱਕ ਦਿੱਖ ਤੁਹਾਨੂੰ ਦਿਖਾਈ ਜਾਵੇਗੀ ਸੋ ਧੰਨਵਾਦ ਕਹਿੰਦੇ ਹੋਏ ਅਤੇ ਇੱਕ ਵਾਰ ਫਿਰ ਤੋਂ ਅਕਾਲ ਚੈਨਲ ਦੀ ਟੀਮ ਅਤੇ ਰਣਦੀਪ ਖੁਦ ਤੁਹਾਨੂੰ ਧੰਨਵਾਦ ਕਰਦੀ ਹੈ ਕਿ ਤੁਸੀਂ ਵੱਡਾ ਸਹਿਯੋਗ ਦਿੱਤਾ ਹੈ ਉਸ ਨਾਮ ਨੂੰ ਜਿਹਨੇ ਗੁਰੂ ਸਾਹਿਬ ਦੀ ਬਾਣੀ ਤੋਂ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਸ਼ੁਰੂਆਤ ਕੀਤੀ ਸੀ ਅਤੇ ਵਾਕਈ ਹਜ਼ਾਰਾਂ ਲੱਖਾਂ ਲੋਕ ਜਿਹੜੇ ਨੇ ਮੁਫਤ ਇਲਾਜ ਕਰਾ ਸਕਣਗੇ ਜਲੰਧਰ ਦੇ ਇਸ ਹੋਸਪਿਟਲ ਦੇ ਵਿੱਚ ਜਿਹਦਾ ਨਾਮ ਹੈ ਜੀ ਵਰਲਡ ਕੈਂਸਰ ਕੇਅਰ ਕੈਂਪ PAPA ਦੇ ਨੀਅਰ ਧੰਨਵਾਦ ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈੱਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ